हाँ जी, वाहिगुरु जी का खालसा ते वाहिगुरु जी की फतेह। अस्सलाम वालेकुम, जय श्री कृष्ण, राधे राधे, वंदे विष्णु। मैनू अक्सर मेरे क्लाइंट्स गोरे एक सवाल पूछते हैं, जिदा कैनेडा दे विच हेल्थ सर्विस फ्री है, आप हॉस्पिटल कोई इलाज करवाने जाने, ब्लड वर्क करते हैं, सारा फ्री है, चलो दवाइया के पैसे देने पैदे है इतने कैनेडा दे विच। ते जे तुसी जॉब करते हो तो तुहाडे कोल बेनीफिट्स है, जिदा हुण साडे कोल ग्रीन शील्ड कार्ड है, तो साडा कार्ड सानू सारा साडे जो मेडिसिन के खर्चे आ, असी कोई डेंटल दंदा की प्रॉब्लम आ या आई विजन आ, ग्लासिस लवाने आ, तो सा 80% साडा बेनीफिट ग्रीन शील्ड कवर करता उन्हों। सो मैनू गुरु ने पूछा कि भी मैं सुनिया तुहाडे इंडिया में गवर्नमेंट हॉस्पिटल नहीं है, कुछ भी फ्री नहीं है, सब कुछ प्राइवेट अपने जेब चो देना पैंदा है। मैंने जवाब दिता, मैं कहा नहीं, सरकारी हस्पताल हर एक शहर दे विच है। कहिंदा अच्छा, मैं कहा पर फैसिलिटीज बहुत बकवास है, जे कोई बंदा गरीब आ, उन्हूं कैंसर हो गया तो वह सरकारी हॉस्पिटल च अपना इलाज करवा रहा है कैंसर का, क्योंकि वो जेब अलाउ नहीं करती कि प्राइवेट जा सके। वह कहिंदा ओके। मैं कहा अगर एक इंजैक्शन मान लो कैंसर का कोई 5,000 का, पर वो सरकारी हॉस्पिटल चो क्लाइंट नू फ्री मिलेगा ना? कहिंदा हाँ। मैं कहा पर जेडे उत्थे डॉक्टर बैठे है, सरकारी डॉक्टर पोस्ट ते बैठे, वो इंजैक्शन उत्थों स्टील कर लैंदे, चोरी कर लैंदे आ, ते उहनू बाहर 15-15, 20-20 हज़ार रुपए उन्होंने बाहर बेचना, ते क्लाइंट नू कहा जाना कि सॉरी आउट ऑफ स्टॉक है, पिछों स्टॉक नहीं आया सरकार का। जे एक ग्लूकोश की बोतल 20 रुपए की भी तुसी ला लो, मैं कहा वह भी उत्ते MRP 250 रुपया ला के सरकारी हॉस्पिटल च बेचनी है, क्योंकि डॉक्टरों ने उपरों पैसा कमाना है। फिर सरकारी हॉस्पिटल्स का हाल इदा का भी, जिहड़ियां सरकारी हॉस्पिटल दे विच नर्सिस काम करदी हैं, बड़ा कमांड हुंदा सरकारी हॉस्पिटल दी नर्सां नूं, असीं सरकारी नर्सां, उन्हां दी वे ऑफ टॉकिंग बड़ी गंदी हुंदी है, बिल्कुल भी रिस्पैक्ट नाल क्लाइंट नाल गल नहीं करदियां, बदतमीजी, ते एक्स्ट्रा मनी भालदियां हमेशा कि बंदा जदों भी हॉस्पिटल चों डिस्चार्ज होएगा ये मैनूं मेरी जेब गर्म करके जाए, मैनूं पैसा दे के जाए। जे किसी लेडी नूं लेबर पेन हो रही है, उहदी डिलीवरी होने वाली आ, कई बार तो लेडी का बच्चा विच मर जाता, कई बार लेडीज़ भी मर जाती है। गोरा इदा मेरे मुँह वाल देख रहा, कहिंदे सच है? मैं कहा हाँ जी बिल्कुल, असीं उत्थे जम्मे पले हाँ, सानूं उत्थों दे हालात पता है। तो वो लेडी किन्नी किन्नी देर लेबर पेन उन्हूं बर्दाश्त करनी पैंदी है, जी ऑपरेशन थिएटर च नहीं कोई आए, जी अज डॉक्टर लेट आ, वो एक ड्रामा हुंदा है कि वह परिवार किवें भी अरेंज करके सानूं एक्सट्रा पैसा साडी जेब गर्म की जाए। सो मेरी भगवंत मान जी तो रिक्वेस्ट आ, गुजारिश आ, भी जे तुसी वाकई पंजाब दा भला कर रहे हो ना, और ये नरेंद्र मोदी जी तो भी रिक्वेस्ट है कि जेडे सरकारी पोस्ट के डॉक्टर अंदरों मेडिसिन चोरियां करके बेच रहे हैं या अपने अड क्लीनिक बनाए हुए हैं, तो उत्थे इलाज तो बजाय वो बंदे नू फोर्स कर देंगे, मजबूर कि साढ़े आके क्लीनिक इलाज करावे, फिर सरकारी हॉस्पिटल कादा होया? कोई सफाई नहीं है सरकारी हॉस्पिटल्स दे विच, डॉक्टर टाइम ते कदी नहीं ड्यूटी ते मिलेगा, जे डॉक्टर दा 9 बजे दा टाइम है ना, डॉक्टर अपनी मर्जी ना 11-12 बजे आएगा। हर एक दवाई नू वधा चढ़ा के बेचा जा रहा, स्टाफ दा एटीट्यूड बहुत गंदा है, नर्सां दा बदतमीजियां बिहेव बहुत गंदा है। हुण तुसी कैनेडा दी गल लै लो, इत्थे जिहड़े तुसी आ सरकारी हॉस्पिटल्स गवर्नमेंट दे अंडर, तुसी देखो किन्ने साफ सफाई किन्नी है। ठीक है, कई बार कह देंदे आ, कुछ क्लाइंट्स दसदे आ कि कुछ नर्सां ने साडे हॉस्पिटल च बदतमीजी कीती, नर्सां खिचियां होईयां सी। देखो नर्सां ने आपे खिचना, क्योंकि कैनेडा दा भी थोड़ा जिहा हेल्थ सिस्टम माड़ा है। वो माड़ा क्यों है? भी इत्थे मेरा क्लाइंट एक हॉस्पिटल च गया, तो उन्हें दस्या कि कहिंदा नैन्सी मैनूं एमरजेंसी 11 घंटे कहिंदा मैं वेट करदे रहा, मैनूं बैड नहीं मिलिया। मैं चुप, भी इन्ना माड़ा हाल, मतलब इतने सिस्टम आया कि डॉक्टरी का लाइसेंस, नर्सों का लाइसेंस इन्नी क सख्ती की, और हॉस्पिटल के जोड़े क्लाइंट्स जाते हैं, जोड़े बजुर्ग आ या जिन्हों पैरालाइज होया, जिन्होंने कोई ब्रेन के ऑपरेशन होया, जिस टाइप दिमारियाँ, सो उन्होंने जोड़े ब्रीफ लगते, जोड़े डायपर्स लगते आ, वो डायपर में पॉटी भी करते, सुसू भी करते, वह नर्सा चेंज कर दी, वो सारी पॉटी भी नर्सा ने क्लीन करनी आ, सुसू भी, तो पूरा डायपर उन्होंने नर्सा उ, मतलब इन्ना क्लाइंट है ना, इन्ने क पेशेंट है हॉस्पिटल में कि नर्सा घट है, डॉक्टर घट है, तो आकन गए नहीं तो की करे, वो अक दियाँ हुई, फिर कई बार बंदे ना मिसबिहेव भी कर जाती हैं, भी स्टाफ नहीं पूरा, वर्कर घट है, तो क्लाइंट्स बहुत ज़्यादा।
ਹੁਣ ਜੇ ਗੱਲ ਕਰੀਏ ਅੱਜ PSW ਦੀ PSW ਨੂੰ ਹਸਪੀਟਲ ਦੇ ਵਿੱਚ ਪਰਮਿਸ਼ਨ ਹੀ ਨਹੀਂ ਹੈ ਕੰਮ ਕਰਨ ਦੀ PSW ਦੀ ਜਿਹੜੀ ਜੌਬ ਹੈ ਉਹ ਨਰਸਾਂ ਨੂੰ ਕਰਨੀ ਪੈਂਦੀ ਹੈ ਸੋ ਇਹ ਤਾਂ ਹੁਣ ਗੌਰਮੈਂਟ ਨੂੰ ਕੈਨੇਡੀਅਨ ਗੌਰਮੈਂਟ ਨੂੰ ਸੋਚਣਾ ਚਾਹੀਦਾ ਜੇ PSW ਦੀ ਜੌਬ ਸਰਕਾਰੀ ਕੋਟੇ 'ਚ ਨਰ ਜੇ ਹੋਸਪਿਟਲ 'ਚ ਸ਼ੁਰੂ ਹੋ ਜਾਵੇ PSW ਦਾ ਵੀ ਕੰਮ ਨਰਸਾਂ ਦੀ ਕਾਫੀ ਹੱਦ ਤੱਕ ਡਿਊਟੀ ਘੱਟ ਜਾਏਗੀ ਕਾਫੀ ਹੱਦ ਤੱਕ ਨਰਸਾਂ ਨੂੰ ਰਿਲੈਕਸ ਮਿਲੇਗਾ ਪਰ ਇੱਥੇ ਸਟਾਫ ਦੀ ਕਮੀ ਆ ਕਿਉਂਕਿ ਨਰਸਾਂ ਜਿਹੜੀ ਹੁਣ ਅਸੀਂ ਗੱਲ ਕਰਦੇ ਹਾਂ RPN ਨੂੰ $23 ਆਫਰ ਹੁੰਦੇ ਇੱਥੇ ਘੰਟੇ ਦੇ ਜੇ ਤੁਸੀਂ ਗੱਲ ਕਰਦੇ ਹੋ RN ਦੀ RN ਨੂੰ $29 ਹੁਣ ਸਾਰੇ ਇੱਥੇ ਨਿਆਣੇ RN ਕਰਕੇ ਸਾਰੇ ਸਟੇਟ ਨੂੰ ਅਮੈਰੀਕਾ ਨੂੰ ਭੱਜਦੇ ਆ ਉੱਥੇ ਜਾ ਕੇ ਜੀ ਨਰਸਿੰਗ RN ਇੱਥੋਂ ਕਰਨੀ ਕੰਮ ਉੱਥੇ ਕਰਨਾ ਵਜ੍ਹਾ ਕਿ ਉੱਥੇ ਸਟਾਰਟਿੰਗ 'ਚ $55 ਅਮੈਰੀਕਨ ਸਟਾਰਟ ਹੋ ਜਾਂਦਾ ਡਾਕਟਰ ਵੀ ਬੱਚੇ ਇੱਥੇ ਬਣਦੇ ਆ ਭੱਜਦੇ ਅਮੈਰੀਕਾ ਨੂੰ ਆ ਸੋ ਕੈਨੇਡਾ ਦੇ ਕਿੰਨੇ ਬੱਚੇ ਜੋ ਐਜੂਕੇਸ਼ਨ ਕਰਕੇ ਅਮੈਰੀਕਾ ਨੂੰ ਭੱਜ ਜਾਂਦੇ ਆ ਜਿੱਦਾਂ ਇੰਡੀਆ ਵਾਲੇ ਕਹਿ ਰਹੇ ਹੋ ਨਾ ਪੰਜਾਬ ਖਾਲੀ ਹੋ ਰਿਹਾ ਪੰਜਾਬ ਦੇ ਸਾਰੇ ਨਿਆਣੇ ਕੈਨੇਡਾ ਨੂੰ ਭੱਜ ਰਹੇ ਆ ਤਾਂ ਕੈਨੇਡਾ ਦਾ ਵੀ ਇਹ ਹਾਲ ਆ ਕੈਨੇਡਾ ਵਿੱਚ ਵੀ ਬੱਚੇ ਹੈਲਥ ਕੇਅਰ ਦਾ ਸਾਰਾ ਕੁਛ ਕਰਕੇ ਮੁੜ ਕੇ ਭੱਜ ਅਮੈਰੀਕਾ ਨੂੰ ਜਾਂਦੇ ਆ ਮਨੀ ਪੈਸਾ ਡਾਲਰ ਵੱਡਾ ਜ਼ਿਆਦਾ ਮਿਲ ਰਿਹਾ ਸੋ ਕੈਨੇਡਾ ਵਿੱਚ ਇੰਨੀ ਇਨਕਮ ਨਹੀਂ ਹੈ ਜੇ ਇੰਜੀਨੀਅਰਸ ਦੀ ਗੱਲ ਕਰੋ ਤਾਂ ਸਾਰੇ ਕੈਨੇਡਾ 'ਚ ਇੰਜੀਨੀਅਰ ਕਰਕੇ ਅਮੈਰੀਕਾ ਨੂੰ ਸਟੇਟ ਨੂੰ ਉੱਥੇ ਮਾਸਟਰਸ ਕਰਦੇ ਉੱਥੇ ਭੱਜ ਜਾਂਦੇ ਆ ਮਨੀ ਜੋਬਸ ਇੰਡੀਆ ਵਾਲੇ ਕੈਨੇਡਾ ਨੂੰ ਕੈਨੇਡਾ ਵਾਲੇ ਅਮਰੀਕਾ ਨੂੰ ਸੋ ਜੇ ਹੈਲਥ ਕੇਅਰ ਦੀ ਗੱਲ ਕਰੀਏ ਸਾਰੇ ਪਾਸੇ ਘੁਟਾਲੇ ਆ ਸਾਰੇ ਪਾਸੇ ਇੰਡੀਆ 'ਚ ਦਵਾਈਆਂ ਦਾ ਘੁਟਾਲਾ ਸਿਵਲ ਹੋਸਪਿਟਲ 'ਚ ਕੋਈ ਸਟਾਫ ਟਾਈਮ 'ਤੇ ਨਹੀਂ ਹੈ ਵੇ ਆਫ ਟਾਕਿੰਗ ਬਹੁਤ ਬੈਡ ਹੈ ਸਫਾਈ ਨਹੀਂ ਹੈ ਗਰੀਬ ਤੋਂ ਗਰੀਬ ਬੰਦੇ ਨੂੰ ਬਦਤਮੀਜ਼ੀ ਨਾਲ ਗੱਲ ਕੀਤੀ ਜਾਂਦੀ ਹੈ ਹੋਸਪਿਟਲ 'ਚ ਕਿਉਂ ਗਰੀਬ ਹੈ ਨਾ ਪੈਸਾ ਨਹੀਂ ਕੋਲ ਹੁਣ ਜੇ ਅਮੀਰ ਹੋਊਗਾ ਤਾਂ ਯੈਸ ਸਰ ਯੈਸ ਮੈਮ ਇੱਦਾਂ ਦੀ ਰਿਸਪੈਕਟ ਦੇਣਗੇ ਪਰ ਮੈਂ ਕੁਛ ਐਸੇ ਗੋਰੇ ਇੱਥੇ ਦੇਖੇ ਆ ਕੰਮ 'ਤੇ ਵੀ ਜਿਨ੍ਹਾਂ ਦੇ ਮੂੰਹ 'ਤੇ ਸਮਾਈਲ ਹਮੇਸ਼ਾ ਰਹਿੰਦੀ ਆ ਹੁਣ ਤੁਸੀਂ ਟਿਮ ਹੋਟਨ 'ਤੇ ਕੌਫੀ ਪੀਣ ਚੱਲ ਜਾਓ ਜੇ ਤਾਂ ਉੱਥੇ ਗੋਰਿਆਂ ਦਾ ਸਟਾਫ ਆ ਉਹਨਾਂ ਨੇ ਹੱਕ ਤੁਹਾਨੂੰ ਹੈਪੀ ਮੂਡ ਨਾਲ ਡੀਲ ਕਰਨਾ ਹਾਈ ਮੈਮ ਵਾਟ ਕੈਨ ਆਈ ਡੂ ਫੋਰ ਯੂ ਉਹਨਾਂ ਦੇ ਸਮਾਈਲ ਰਹਿਣੀ ਹੈ ਪਰ ਜੇ ਉੱਥੇ ਸਾਡੇ ਕੋਈ ਇੰਡੀਆ ਵਾਲੇ ਨਿਆਣੇ ਖੜ੍ਹੇ ਆ ਯਾ ਯੂਰ ਆਰਡਰ ਪਲੀਜ਼ ਉਹਨਾਂ ਦਾ ਮੂੰਹ ਇੱਦਾਂ ਕਨਫਿਊਜ਼ਨ ਰਹਿਣਾ ਹੈ ਮੂੰਹ ਬਣਿਆ ਹੋਣਾ ਉਹ ਕੌਫੀ ਦਾ ਸਵਾਦ ਹੀ ਖਰਾਬ ਹੋ ਜਾਂਦਾ ਜਦੋਂ ਤੁਸੀਂ ਕੋਈ ਵੀ ਬਿਜ਼ਨਸਮੈਨ ਹੋ ਚਾਹੇ ਤੁਸੀਂ ਹੈਲਥ ਕੇਅਰ ਵਰਕਰ ਹੋ ਚਾਹੇ ਤੁਸੀਂ ਡਾਕਟਰ ਹੋ ਚਾਹੇ ਤੁਸੀਂ ਲੋਇਰ ਹੋ ਤੁਸੀਂ ਕੁਛ ਵੀ ਹੋ ਆਪਣੀ ਲਾਈਫ 'ਚ ਪਰ ਜੇ ਤੁਸੀਂ ਸਮਾਈਲ ਨਾਲ ਪਬਲਿਕ ਡੀਲਿੰਗ ਨਹੀਂ ਕਰਦੇ ਹੋ ਸਮਾਈਲ ਨਾਲ ਆਪਣੀ ਜੌਬ ਨੂੰ ਨਹੀਂ ਕਰਦੇ ਜਿਹੜਾ ਸਾਹਮਣੇ ਸ਼ਖਸ ਬੈਠਾ ਹੈ ਉਹਦਾ 50% ਬੰਦਾ ਉੱਥੇ ਹੀ ਮਰ ਜਾਂਦਾ ਵੀ ਯਾਰ ਇਹ ਕਿੱਦਾਂ ਦਾ ਇਨਸਾਨ ਹੈ ਇਹ ਕਿੱਦਾਂ ਮੂੰਹ ਬਣਾ ਕੇ ਗੱਲ ਕਰਦਾ ਹੁਣ ਮੈਂ ਗੱਲ ਆਪਣੀ ਕਰੂੰਗੀ ਕਿ ਮੈਂ ਹਮੇਸ਼ਾ ਹੱਸਦੀ ਰਹਿੰਦੀ ਹਾਂ ਤਕਲੀਫਾਂ ਤਾਂ ਹਰੇਕ ਦੀ ਜ਼ਿੰਦਗੀ 'ਚ ਹੁੰਦੀਆਂ ਮੇਰੇ ਵੀ ਬਹੁਤ ਤਕਲੀਫਾਂ ਆਈਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਮੇਰੇ ਨਾਲ ਤਾਂ ਰੱਬ ਨੂੰ ਬੜਾ ਹੀ ਵੈਰ ਹੈ ਪਰ ਮੈਂ ਵੀ ਰੱਬ ਨੂੰ ਕਿਹਾ ਮੈਂ ਕਿਹਾ ਰੱਬ ਜਿੰਨੀ ਢੀਠ ਮੈਂ ਆ ਨਾ ਉਹਨਾਂ ਦੁਨੀਆਂ 'ਚ ਕੋਈ ਹੋਣਾ ਵੀ ਤੂੰ ਦੇ ਜਿੰਨੀਆਂ ਤਕਲੀਫਾਂ ਦੇਣੀਆਂ ਪਰ ਮੈਂ ਹਮੇਸ਼ਾ ਹੱਸਦੀ ਹੀ ਮਿਲਣਾ ਸੋ ਮੈਂ ਹਮੇਸ਼ਾ 99.9 ਮੈਂ ਟਰਾਈ ਕਰਦੀ ਹਾਂ ਕਿ ਮੈਂ ਆਪਣੇ ਕਲਾਇੰਟਸ ਨੂੰ ਹਮੇਸ਼ਾ ਸਮਾਈਲਿੰਗ ਫੇਸ ਕਰਕੇ ਗੱਲ ਕਰਾਂ ਮੈਂ ਹਮੇਸ਼ਾ ਸਮਾਈਲਿੰਗ ਫੇਸ ਮੈਨੂੰ ਬਹੁਤ ਕਲਾਇੰਟ ਪੁੱਛਦੇ ਕਿ ਤੂੰ ਹੱਸਦੀ ਕਿੱਦਾਂ ਰਹਿੰਦੀ ਹੈ ਹੋਰ ਵੀ ਬੜੇ ਕਹਿੰਦੇ ਜਦੋਂ ਵਰਕਰਸ ਆਉਂਦੇ ਆ ਉਹਨਾਂ ਦਾ ਮੂੰਹ ਆਏ ਬੜੇ ਹੁੰਦਾ ਮੈਂ ਕਿਹਾ ਨਹੀਂ ਲਾਈਫ ਇਜ਼ ਸੋ ਬਿਊਟੀਫੁਲ ਐਂਡ ਟੂ ਸ਼ੋਰਟ ਸੋ ਟਰਾਈ ਯੋਰ ਸੈਲਫ ਕੀਪ ਸਮਾਈਲਿੰਗ ਔਨ ਯੂਰ ਫੇਸ ਪਤਾ ਨਹੀਂ ਅੱਜ ਹੈ ਕੱਲ੍ਹ ਨਹੀਂ ਹੈ ਸੋ ਗੁਜ਼ਾਰਿਸ਼ ਹੈ ਮੇਰੀ ਭਗਵੰਤ ਮਾਨ ਨੂੰ ਨਰਿੰਦਰ ਮੋਦੀ ਜੀ ਨੂੰ ਕਿ ਜਿਹੜੇ ਸਰਕਾਰੀ ਹੋਸਪਿਟਲ 'ਚ ਘੁਟਾਲੇ ਚੱਲ ਰਹੇ ਆ ਨਾ ਦਵਾਈਆਂ ਕੈਂਸਰ ਦੀਆਂ ਬਾਹਰ ਵੇਚੀਆਂ ਜਾ ਰਹੀਆਂ ਅਤੇ ਬੰਦਿਆਂ ਨੂੰ ਕੈਂਸਰ ਦੇ ਇੰਜੈਕਸ਼ਨਸ ਦਵਾਈਆਂ ਪ੍ਰੋਵਾਈਡ ਹੀ ਨਹੀਂ ਹੋ ਪਾ ਰਹੀਆਂ ਇੱਕ ਮਾਂ ਜਦੋਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਦੁਬਾਰਾ ਜਨਮ ਹੁੰਦਾ ਉਹ ਕਿੰਨੀ ਕਿੰਨੀ ਦੇਰ ਲੇਬਰ ਪੇਨ ਬਰਦਾਸ਼ਤ ਕਰਦੀ ਜੀ ਇੰਜੈਕਸ਼ਨ ਨਹੀਂ ਹੈ ਜੇ ਕਿਸੇ ਨੂੰ ਸੱਪ ਨੇ ਕੱਟ ਲਿਆ ਅਤੇ ਅਗਰ ਤੁਸੀਂ ਗਲਤੀ ਨਾਲ ਉਹ ਬੰਦੇ ਨੂੰ ਪੰਜਾਬ ਦੇ ਜਾਂ ਕਿਸੇ ਵੀ ਇੰਡੀਆ ਦੇ ਸਿਵਲ ਹੋਸਪਿਟਲ 'ਚ ਲੈ ਕੇ ਉਹਨਾਂ ਨੇ ਪਤਾ ਕੀ ਕਹਿਣਾ ਇੰਜੈਕਸ਼ਨ ਹੀ ਨਹੀਂ ਹੈ ਕੋਟੇ 'ਚੋਂ ਬਾਹਰ ਹੈ ਔਰ ਅਗਰ ਤੁਸੀਂ ਉਹ ਬੰਦੇ ਨੂੰ ਪ੍ਰਾਈਵੇਟ ਹੋਸਪਿਟਲ 'ਚ ਲੈ ਗਏ 2.5 ਲੱਖ ਰੁਪਿਆ ਚਾਰਜ ਕਰਦੇ ਆ 2.5 ਲੱਖ ਇੰਡੀਆ ਦਾ ਸੱਪ ਦੇ ਜ਼ਹਿਰ ਕੱਢਣ ਦਾ ਟੀਕਾ ਮੈਨੂੰ ਲੱਗਦਾ 150 ਦਾ ਨਹੀਂ ਹੋਣਾ ਸੋ ਇੰਨੀ ਲੁੱਟ ਹੈ ਪ੍ਰਾਈਵੇਟ ਹੋਸਪਿਟਲਸ ਦੀ ਕਿਉਂਕਿ ਸਰਕਾਰੀ ਹੋਸਪਿਟਲ ਦੇ ਵਿੱਚ ਜਿੱਦਣ ਸੁਵਿਧਾ ਪ੍ਰੋਪਰਲੀ ਹੋ ਗਈ ਜਿੱਦਣ ਸਰਕਾਰੀ ਹੋਸਪਿਟਲ ਦਾ ਡਿਸਿਪਲਿਨ ਹੋ ਗਿਆ ਨਾ ਇਹ ਪ੍ਰਾਈਵੇਟ ਹੋਸਪਿਟਲ ਸਾਰੇ ਚੱਲਣੇ 50% ਬੰਦ ਹੋ ਜਾਣੇ ਆ ਸੋ ਮੈਨੂੰ ਨਹੀਂ ਪਤਾ ਸਰਕਾਰ ਕੀ ਕਰ ਰਹੀ ਹੈ ਕਈ ਤਾਂ ਸਰਕਾਰੀ ਸਕੂਲਾਂ ਦੇ ਵੀ ਹਾਲਾਤ ਬਹੁਤ ਮਾੜੇ ਆ ਤਾਂ ਹੀ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ 'ਚ ਭੇਜ ਰਹੇ ਆ ਪਰ ਜੇ ਕੈਨੇਡਾ ਦੀ ਗੱਲ ਕਰੋ ਹੋਸਪਿਟਲ ਸਾਫ਼ ਹੈ ਸਿਸਟਮ ਠੀਕ ਹੈ ਪਰ ਸਟਾਫ ਦੀ ਕਮੀ ਹੈ ਇੱਥੇ ਸਟਾਫ ਨਾ ਹੋਣ ਕਰਕੇ ਲੋਕਾਂ ਨੂੰ ਬਹੁਤ ਬਹੁਤ ਦੇਰ ਵੇਟਿੰਗਸ ਰਹਿਣਾ ਪੈ ਰਿਹਾ ਓਪਰੇਸ਼ਨ ਦੀ ਡੇਟਸ ਬਹੁਤ ਲੇਟ ਮਿਲ ਰਹੀ ਹੈ ਇੱਥੇ ਜਿਹੜੇ ਇੰਡੀਆ ਤੋਂ ਆਏ ਉਹ ਤਾਂ ਇੰਡੀਆ ਚੱਲ ਜਾਂਦੇ ਆ ਆਪਣੇ ਗੋਡੇ ਗੁੱਡੇ ਪੁਆ ਜਾਂਦੇ ਆ ਓਪਰੇਸ਼ਨ ਕਰਾਉਂਦੇ ਜਿਹੜੇ ਜੰਮੇ ਪਲੇ ਇੱਥੇ ਦੇ ਵਿਚਾਰੇ ਇੱਧਰਲੇ ਗੋਰੇ ਉਹ ਤਾਂ ਇੰਨੀ ਇੰਨੀ ਦੇਰ ਵੇਟਿੰਗ 'ਚ ਕਈ ਵਾਰ ਮਰ ਵੀ ਜਾਂਦੇ ਆ
ਸੋ ਹਾਲਾਤ ਸਾਰੇ ਮੁਲਕਾਂ ਦੇ ਜੇ ਕਹੀਏ ਓਵਰਆਲ ਕਿਸੇ ਦੇ ਵੀ ਠੀਕ ਨਹੀਂ ਆ, ਹਰ ਇੱਕ ਮੁਲਕ 'ਚ ਕੋਈ ਨਾ ਕੋਈ ਕਮੀ ਜ਼ਰੂਰ ਆ। ਪਤਾ ਨਹੀਂ ਠੀਕ ਕਦੋਂ ਹੋਣੀ ਆ।